ਓਕੇ ਸੋ ਇਸ ਰੀਆਰਡਰ ਨੂੰ ਪਹਿਲਾਂ ਆਪਾਂ ਸਕਿਮ ਕਰਕੇ ਸ਼ੁਰੂਆਤ ਕਰਦੇ ਹਾਂ। ਇਸ ਰੀਆਰਡਰ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਆਈ ਥਿੰਕ ਸਜੈਸ਼ਨਸ ਦੀ ਗੱਲ ਹੋ ਰਹੀ ਆ, ਐਵੀਡੈਂਸ ਦੀ ਗੱਲ ਹੋ ਰਹੀ ਆ, ਪੋਜੀਸ਼ਨਿੰਗ ਦੀ ਗੱਲ ਹੋ ਰਹੀ, ਕਿਸੇ ਤਰ੍ਹਾਂ ਦੀ ਸਟੱਡੀ ਆ, ਸਾਇੰਸ ਐਂਡ ਟੈਕਨੋਲੋਜੀ ਦੀ ਵੀ ਗੱਲ ਹੋ ਰਹੀ ਆ। ਜੇ ਤੁਸੀਂ ਸ਼ਿਓਰ ਨਹੀਂ ਹੋ ਤੇ ਹਰ ਸੈਂਟੈਂਸ ਦੀ ਸ਼ੁਰੂਆਤ ਨੂੰ ਇੱਕ ਵਾਰੀ ਮਾੜਾ ਜਿਹਾ ਪੜ੍ਹ ਕੇ ਦੇਖ ਲਓ, ਜਿਹਦੇ ਤੇ ਕਹਿ ਰਿਹਾ ਦਿਸ ਐਵੀਡੈਂਸ ਸਜੈਸਟਸ, ਕਿਹੜਾ ਐਵੀਡੈਂਸ, ਬਟ ਇਟ ਹੈਜ਼ ਆਲਸੋ ਪਲੇਸਡ, ਕੋਈ ਆਈਡੀਆ ਨਹੀਂ, ਅ ਨਿਊ ਸਟੱਡੀ ਸਜੈਸਟ दैट ਕਿਸ ਗੱਲੋਂ। ਸੋ ਆਈ ਥਿੰਕ ਇਹਦੇ ਵਿੱਚ ਸਭ ਤੋਂ ਪਹਿਲਾ ਸੈਂਟੈਂਸ ਇਹ ਹੋਊਗਾ ਕਿ ਸਾਇੰਸ ਐਂਡ ਟੈਕਨੋਲੋਜੀ ਹੈਵ ਹੈਡ ਅ ਮੇਜਰ ਇੰਪੈਕਟ ਔਨ ਦ ਸੋਸਾਇਟੀ ਐਂਡ ਦ ਇੰਪੈਕਟ ਇਜ਼ ਗਰੋਇੰਗ ਬੈਕ ਡਰਾਸਟਿਕਲੀ, changing a means of communication, the way we work, or housing, clothes, and foods, or methods of transportation. ठीक है, सही गल है. This evidence suggests, a new study suggests, okay, suggest or suggest usually conclusion वांग होंगे, so इन्हों next लगा के देखते हैं. But it also has placed us in that unique position of being able to destroy yourself. it मतलब science and technology ਦੀ ਗੱਲ ਹੋ ਰਹੀ ਹੈ. ਠੀਕ ਹੈ, ਆ ਕਿਸ ਤਰ੍ਹਾਂ ਪੋਸੀਬਲ ਹੈ ਕਿ ਆਪਾਂ ਆਪਣੇ ਆਪ ਨੂੰ ਬਰਬਾਦ ਕਰ ਸਕਦੇ ਹਾਂ? ਇਹਦਾ ਆਨਸਰ ਆ ਦੋ ਸੈਂਟੈਂਸਸ 'ਚ ਤੁਹਾਨੂੰ ਦੇਖਣਾ ਪਊਗਾ। This evidence suggests that it's mental drain of the cell phone conversation and not simply holding and operating the cell phone. Okay, I think it's this one here. A new study suggests that doing things that require thinking, like talking on a cell phone, could in fact be stealing your attention away from your route. This evidence suggests, study ਤੋਂ ਹੀ ਤੁਹਾਨੂੰ evidence ਮਿਲੂਗਾ ਨਾ ਕਿ ਆਪਾਂ ਮੈਂਟਲ ਡ੍ਰੇਨ 'ਚ ਚੱਲ ਜਾਂਦੇ ਸੈਲਫੋਨ ਦੀ ਗੱਲ ਕਰਨ ਨਾਲ। ਇਹਦੇ ਵਿੱਚ ਸੈਲਫੋਨ ਆ ਦੇਖੋ, ਤੁਹਾਡੇ ਮੈਚਿੰਗ ਵਰਡਸ ਨੇ ਤੇ ਇਹ ਤੇ ਪੇਅਰ ਹੈ ਹੀ। ਇਹ ਇੰਟਰੋਡਕਸ਼ਨ ਆ, ਇਟ ਨੂੰ ਮੈਂ ਸਾਇੰਸ ਐਂਡ ਟੈਕਨੋਲੋਜੀ ਨਾਲ ਕਨੈਕਟ ਕੀਤਾ, ਇਹਨੂੰ ਕਨਫਰਮ ਕਰਕੇ ਦੇਖਦੇ ਹਾਂ। ਵੈਰੀ 99% ਇਹ ਸਹੀ ਆਨਸਰ ਹੈ। ਓਕੇ, ਦੇयर यू गो। ਸੋ ਸਕਿਮ ਐਂਡ ਸਕੈਨ ਕਰੋ ਔਰ ਸੈਂਟੈਂਸ ਨੂੰ ਬਹੁਤ ਧਿਆਨ ਨਾਲ ਪੜੋ।